ਉਹ ਦਿਨ ਆ ਗਿਆ ਕਿ ਜਿੱਦੇ ਪਾਕਿਸਤਾਨ ਦੇ ਸਹਿਨ ਹੋ ਗਏ ਖੂਨ ਦੇ ਲਿਬੜੇ ਬੰਦੇ ਜਿਹੜੇ ਤਲਵਾਰਾਂ ਦੇ ਵੱਡੇ ਵੇ ਭੱਜੇ ਹੋਣ ਗੋਲੀ ਨਹੀਂ ਸੀ ਮਾਰਦੇ ਕਹਿੰਦੇ ਸੀ ਗੋਲੀ ਖਰਾਬ ਕਰਨੀ ਹੈ ਤਲਵਾਰ ਨਾਲ ਗਾਟੇ ਲਾਉਂਦੇ ਸੀ ਤਲਵਾਰ ਦਾ ਢਿੱਡ ਪਾੜਦੇ ਸੀ ਇੱਕ ਜਗ੍ਹਾ ਤੇ ਲਾਸ਼ ਦਾ ਨਾ ਤੇਰੇ ਸੀ ਕਿ ਅਗਰ ਟਰੱਕ ਵੀ ਭਰ ਲਈਏ ਤਾਂ ਥੋੜਾ ਬੱਚਾ ਰੋਣ ਮਾਰ ਦੇਣਗੇ ਉਹ 2 ਸਾਲ ਦਾ ਸਮਝ ਗਏ ਕਿ ਮਾਰ ਦੇਣਗੇ ਉਹ ਚੁੱਪ ਕਰ ਮੇਰੀ ਬੀਬੀ ਨੇ ਨਾ ਫੜ ਕੇ ਮੇਰਾ 5 ਸਾਲ ਦਾ ਭਰਾ ਸੀ ਵੀ ਚਾਰ ਅਕਵਾਲ ਸੀ ਉਹਦਾ ਨਾਮ ਉਹ ਬਾਬੂ ਫੜ ਕੇ ਤੇ ਸ਼ਵੀ ਨੇ ਤੇ ਜਵੀਰ ਨੇ ਦੋਨਾਂ ਨੇ ਉਹਦੇ ਬਾਬੂ ਫੜ ਕੇ ਛਾਂਗ ਮਾਰੀ ਨਹੀਂ ਭੁੱਲਦੇ ਜਾਂਦਾ ਤਾਂ ਰੋਈ ਜਾਂਦਾ ਉਹਦਾ ਮੇਰੇ ਕੋਈ ਸਾਡਾ ਸ਼ਹਿਰ ਸੀ ਬਠਿੰਡਾ ਕਿਲੇ ਦੇ ਨਜ਼ਦੀਕ ਸਾਡਾ ਕਿਲੇ ਦੇ ਕੋਲ ਘਰ ਸੀ ਰਿਆਸਤ ਪਟਿਆਲੇ ਦੀ ਸੀ ਹਿੰਦੂ ਦੀ ਸਿੱਖ ਦੀ ਤੇ ਸਾਡਾ ਸ਼ਹਿਰ ਦਾ ਨਾਂ ਸੀ ਬਠਿੰਡਾ ਪਾਕਿਸਤਾਨ ਬਣਨ ਤੋਂ ਪਹਿਲਾਂ ਮੇਰੀ ਉਮਰ ਤਕਰੀਬਨ 13 ਸਾਲ ਸੀ 13-14 ਸਾਲ 5 ਭਰਾ ਮੇਰੇ ਭਾਈ ਤੇ 4 ਸੀ ਭੈਣਾਂ ਸੀ ਜੋ ਪਾਕਿਸਤਾਨ ਦਾ ਕਿਆਮ ਸ਼ੁਰੂ ਹੋਇਆ ਇੱਕ ਮੈਂ ਤੋਂ ਵੱਡਾ ਸੀ ਉਹ 18 ਸਾਲ ਉਮਰ ਸੀ ਉਹਦੀ ਤੇ ਮੈਂ ਤੇ ਛੋਟਾ ਉਹਦਾ ਨਾਂ ਸ਼ਫੀ ਸੀ ਉਹ 13 ਸਾਲ ਉਮਰ ਸੀ ਇੱਕ ਉਸ ਤੋਂ ਛੋਟਾ ਮੇਰਾ ਭਾਈ ਉਹਦੀ 11 ਸਾਲ ਉਮਰ ਸੀ ਇੱਕ ਉਸ ਤੋਂ ਭੈਣ ਸੀ ਜਮੀਲਾ ਸੀ ਉਹਦਾ ਨਾਂ ਉਹਦੀ 9 ਸਾਲ ਉਮਰ ਸੀ ਉਸ ਤੋਂ ਛੋਟੀ ਭੈਣ ਕਲਸੂਮ 7 ਸਾਲ ਉਮਰ ਸੀ ਉਸ ਤੋਂ ਛੋਟਾ ਭਾਈ ਮੇਰਾ 5 ਸਾਲ ਦਾ ਸੀ ਇੱਕ ਮੇਰੀ ਮਾਂ 2 ਸਾਲ ਦਾ ਸੀ ਮੇਰਾ ਭਾਈ ਅਸੀਂ 9 ਭੈਣ ਭਰਾ ਅਮਨ ਚਹਿਰਾ ਉਹਦੇ ਮਾਂ ਪਿਓ ਦੇ ਘਰ ਬੜੇ ਖੁਸ਼ ਆਵਾਜ਼ ਬੜੇ ਆਰਾਮ ਦੇ ਨਾਲ ਰਹਿੰਦੇ ਸੀ ਸਾਨੂੰ ਕੋਈ ਪਤਾ ਨਹੀਂ ਸੀ ਪਾਕਿਸਤਾਨ ਬਣੇਗਾ ਲੇਕਿਨ ਜਦੋਂ ਕੈਦ ਆਜ਼ਮ ਦਾ ਆਗਾਜ਼ ਹੋਇਆ ਤੇ ਗੱਲਾਂ ਬਾਤਾਂ ਸੁਣਨ ਲੱਗੇ ਨਾ ਜਿਹੜਾ ਜਮੀਲ ਤੇ ਸ਼ਫੀ ਇਹਨਾਂ ਨੇ ਆ ਕੇ ਛੋਟੀ ਛੋਟੀਆਂ ਝੰਡੀਆਂ ਬਣਾ ਲੈਣੀਆਂ ਤੇ ਛੋਟੀ ਛੋਟੀ ਸੋਟੀਆਂ ਤੇ ਟੰਗ ਕੇ ਛੋਟਾ ਜਿਹਾ ਜਲੂਸ ਆਪਦੇ ਦੋਸਤਾਂ ਨੂੰ ਇਕੱਠੇ ਕਰਕੇ ਤੇ ਇਹਨਾਂ ਨੇ ਜਲੂਸ ਕੱਢਣਾ ਇਹਨਾਂ ਦਾ ਨਾਰਾ ਹੁੰਦਾ ਸੀ ਕੈਦ ਆਜ਼ਮ ਦਿਲ ਨੇਕ ਇਨਸਾਨ ਬਣ ਕੇ ਰਹੇਗਾ ਪਾਕਿਸਤਾਨ ਕੈਦ ਆਜ਼ਮ ਕਾ ਕਿਆ ਫਰਮਾਨ ਬਣ ਕੇ ਰਹੇਗਾ ਪਾਕਿਸਤਾਨ ਪਾਕਿਸਤਾਨ ਕਾ ਮਤਲਬ ਕਿਆ ਲਾ ਇਲਾਹਾ ਇਲੱਲਾ ਇਹ ਮੇਰੇ ਭਾਈ ਜਮੀਲ ਨੇ ਵੀ ਸ਼ਹੀਦ ਨੇ ਵੀ ਨਾਰੇ ਲਾਉਣੇ ਔਰ ਜਲੂਸ ਕੱਢਣਾ ਉਸ ਤੋਂ ਬਾਅਦ 2 ਸਾਲ ਗੁਜ਼ਰ ਗਏ ਡੇਢ ਗੁਜ਼ਰ ਗਿਆ ਅਖੀਰਕਾਰ ਉਹ ਦਿਨ ਆ ਗਿਆ ਕਿ ਜਿੱਦੇ ਪਾਕਿਸਤਾਨ ਦੇ ਸਹਿਨ ਹੋ ਗਏ ਦਸਖਤ ਹੋ ਗਏ 27 ਰੋਜ਼ੇ ਸਾਨੂੰ ਪਤਾ ਲੱਗਿਆ ਕਿ ਇਸ ਚੀਜ਼ ਤੇ ਦਸਖਤ ਹੋ ਗਏ ਕਿ ਪਾਕਿਸਤਾਨ ਤੇ ਹਿੰਦੁਸਤਾਨ ਅਲੈਦਾ ਹੋ ਗਿਆ ਤੀਸਰੇ ਦਿਨ ਈਦ ਸੀ ਉਸ ਤੋਂ ਬਾਅਦ ਤੀਸਰੇ ਦਿਨ 27 ਰੋਜ਼ਾ ਸੀ ਈਦ ਜਿਹੜੀ ਅਸੀਂ ਪੜ੍ਹੀ ਹੈ ਨਾ ਤਾਂ ਸਾਨੂੰ ਪਤਾ ਕਿ ਬਹੁਤ ਉਦਾਸੀ ਦੇ ਵਿੱਚ ਯਾਨੀ ਕਿਸੇ ਨੇ ਘਰ ਕਿਸੇ ਨੇ ਬਾਹਰ ਕਿਸੇ ਨੇ ਬਹੁਤ ਉਦਾਸੀ ਕਿਸੇ ਨੇ ਬੱਚਿਆਂ ਨੂੰ ਕੱਪੜੇ ਪਾਏ ਕਿਸੇ ਨੇ ਨਹੀਂ ਪਾਏ ਤੇ ਲੇਕਿਨ ਦਿਲ ਬੜੇ ਉਦਾਸ ਬਠਿੰਡੇ ਦੇ ਕੋਲ ਗਿੱਦੜਵਾਹਾ ਸੀ 10 ਮੀਲ ਤੇ ਉੱਥੇ ਮੇਰੀ ਨਾਨੀ ਰਹਿੰਦੀ ਸੀ ਮੇਰੀ ਨਾਨੀ ਸੁਬਹ ਹੀ ਆ ਗਈ ਈਦ ਵਾਲੇ ਦਿਨ ਸੁਬਹ ਹੀ ਆ ਗਈ ਉਹਨੇ ਕਿਹਾ ਪਾਕਿਸਤਾਨ ਨੂੰ ਬੱਚਿਆਂ ਨੂੰ ਘੱਲ ਦਈਏ ਰੌਲਾ ਬਹੁਤ ਖਤਰਨਾਕ ਜਿਹਾ ਮਲੂਮ ਹੁੰਦਾ ਖੈਰ ਮੇਰੀ ਨਾਨੀ ਨੇ ਬਿਸਤਰ ਬੋਰੀਆ ਬੰਨਿਆ ਸਾਨੂੰ ਤਿਆਰ ਕੀਤਾ ਈਦ ਤੋਂ ਤੀਸਰੇ ਦਿਨ ਸਾਨੂੰ ਟ੍ਰੇਨ 'ਚ ਬਾਹ ਗਈ ਹਰੂਨਾਬਾਦ ਬਾਵਲ ਨਗਰ ਵਾਲੀ 'ਚ ਯਾਨੀ ਕਿ ਡੂੰਘੇ ਬੂੰਘੇ ਦੇ ਵਿੱਚ ਦੀ ਅਸੀਂ ਨਾ ਹਰੂਨਾਬਾਦ ਪਹੁੰਚਣਾ ਸੀ ਲੇਕਿਨ ਸਾਡੀ ਟ੍ਰੇਨ ਅੱਗੇ ਨਹੀਂ ਜਾ ਸਕੀ ਰਸਤੇ 'ਚ ਕੋਈ 5-4 ਸਟੇਸ਼ਨ ਲੰਘੀ ਹੈ ਤੇ ਇੱਕ ਕਬਰਵਾਲੀ ਦਾ ਸਟੇਸ਼ਨ ਆਉਂਦਾ ਇੱਕ ਪੱਕੀ ਦਾ ਆਉਂਦਾ ਤੁਸੀਂ ਸੁਣਿਆ ਹੋਊ ਜਾਂ ਨਹੀਂ ਸੁਣਿਆ ਹੋਊ ਮੈਂ ਅੱਖਾਂ ਨਾਲ ਦੇਖਿਆ ਉੱਥੇ ਆ ਕੇ ਤੇ ਲੋਕ ਨਾ ਗੱਡੀ ਸਾਡੀ ਜਾ ਖੜੀ ਹੋਈ ਤੇ ਲੋਕ ਹੀ ਖੂਨ ਦੇ ਲਿਬੜੇ ਸਾਨੂੰ ਸ਼ਹਿਰ 'ਚ ਅੱਗਾਂ ਲੱਗੀਆਂ ਦਿਸੀਆਂ ਖੂਨ ਦੇ ਲਿਬੜੇ ਬੰਦੇ ਜਿਹੜੇ ਤਲਵਾਰਾਂ ਦੇ ਵੱਡੇ ਵੇ ਭੱਜੇ ਹੋਣ ਗੱਡੀ 'ਤੇ ਬਹਿਣ ਵਾਸਤੇ ਸਾਡੇ ਡਰਾਈਵਰ ਨੇ ਗੱਡੀ ਪਿੱਛੇ ਮੋੜ ਲਈ ਬਠਿੰਡੇ ਨੂੰ ਸਾਨੂੰ ਭਾਈ ਬਠਿੰਡੇ ਆ ਲਾਇਆ ਰਾਤ ਨੂੰ 10-11 ਵਜੇ ਅਸੀਂ ਸੁਬਹਾ 9 ਵਜੇ ਦੇ ਘਰੋਂ ਨਿਕਲੇ ਸਾਡਾ ਮਾਂ ਪਿਓ ਤੇ ਨਾਨੀ ਸਾਡੀ ਘਰ ਸੀਗੀ ਇੱਕ ਭਾਈ ਸ਼ਫੀ ਉਹ ਵੀ ਘਰ ਸੀ ਜਿਹੜਾ ਜਮੀਲ ਉਹ ਸਾਡੇ ਨਾਲ ਸੀ ਅਸੀਂ ਘਰ ਆ ਗਏ ਰਾਤ ਰਹੇ ਸੁਬਹਾ ਪਤਾ ਲੱਗਿਆ ਕਿ ਜੀ ਫਲਾਣੇ ਮਹੱਲੇ 'ਚ ਬੰਦੇ ਇੰਨੇ ਮਾਰਤੇ ਦੂਸਰੇ ਮਹੱਲੇ 'ਚ ਇੰਨੇ ਬੰਦੇ ਮਾਰਤੇ ਅਸੀਂ ਆਪਦੇ ਘਰ ਠੀਕ ਹੈ ਰੋਂਦੇ ਪਿੱਟਦੇ ਰਹੇ ਜਾਂ ਲਾਲਾ ਕਰਦੇ ਰਹੇ ਜਾਂ ਕਰਫਿਊ ਲੱਗ ਗਿਆ ਪਾਣੀ ਦੀ ਇੰਨੀ ਤੰਗੀ ਹੋ ਗਈ ਕਿ ਪਾਣੀ ਬੱਚਿਆਂ ਨੂੰ ਪੀਣ ਨੂੰ ਵੀ ਹੈ ਨਾ 1 ਘੰਟੇ ਵਾਸਤੇ ਕਰਫਿਊ ਖੁੱਲਿਆ ਜਿਵੇਂ ਕਿਵੇਂ ਜਿੱਥੋਂ ਕਿੱਥੋਂ ਪਾਣੀ ਲੱਭਿਆ ਲਿਆਂਦਾ ਜਦੋਂ ਪਤਾ ਲੱਗਿਆ 4 ਦਾ ਟਾਈਮ ਹੋਇਆ ਨਾ 4 ਦਾ ਤੇ ਕਹਿਣ ਲੱਗੇ ਜੀ ਆ ਗਏ ਆ ਗਏ ਆ ਗਏ ਹੋਣ ਲੱਗ ਗਈ ਇੱਕ ਬੰਦਾ ਕਿਲੇ ਦੇ ਉੱਤੇ ਬੈਠਾ ਫੌਜੀ ਅਸੀਂ ਲੋਕ ਮੁਸਲਮਾਨਾਂ ਨੂੰ ਸਾਨੂੰ ਭੁਲੇਖਾ ਦੇਣ ਕਿ ਹਿਫਾਜ਼ਤ ਬੈਠ ਤੇ ਬੈਠਾ ਮੁਸਲਮਾਨਾਂ ਦੇ ਲਿਆ ਕਰ ਉਹ ਮੁਸਲਮ ਕਾਫਰਾਂ ਨੂੰ ਕਤਲ ਕਰਨ ਵਾਲਿਆਂ ਨੂੰ ਆਰਡਰ ਦੇਣ ਵਾਸਤੇ ਬੈਠਾ ਸੀ ਸਾਨੂੰ ਨਹੀਂ ਸੀ ਪਤਾ ਸਾਨੂੰ ਭੁਲੇਖਾ ਦਿੰਦੇ ਰਹੇ ਨਹੀਂ ਨਹੀਂ ਇਹ ਮੁਸਲਮਾਨਾਂ ਦੀ ਹਿਫਾਜ਼ਤ ਵਾਸਤੇ ਬੈਠਾ ਉਹ ਕਿਲੇ ਦੇ ਉੱਤੇ ਬੈਠਾ ਸਾਰੇ ਬਠਿੰਡੇ 'ਚ ਨਜ਼ਰ ਆਉਂਦਾ ਸੀ ਜਦੋਂ ਘਰਾਂ 'ਚ ਵੜ ਗਏ ਸਾਡੇ ਦੇ ਘਰੇ ਨਹੀਂ ਸੀ ਵੜੇ ਤੇ ਸਾਨੂੰ ਪਤਾ ਲੱਗਿਆ ਕਿ ਆਂਢ ਗੁਆਂਢ ਦੇ ਘਰਾਂ 'ਚ ਤਲਵਾਰਾਂ ਵਾਲੇ
ਗੋਲੀ ਨਹੀਂ ਸੀ ਮਾਰਦੇ ਕਹਿੰਦੇ ਸੀ ਗੋਲੀ ਖਰਾਬ ਕਰਨੀ ਹੈ ਤਲਵਾਰ ਨਹੀਂ ਹੈਗੀ ਹੱਥ 'ਚ ਤਲਵਾਰ ਨਾਲ ਗਾਟੇ ਲਾਉਂਦੇ ਸੀ ਤਲਵਾਰ ਦੇ ਢਿੱਡ ਪਾੜਦੇ ਸੀ ਪੱਲਿਆਂ ਨਾਲ ਉੱਥੋਂ ਦੇ ਢਿੱਡ ਪਾੜਦੇ ਸੀ ਮੁਸਲਮਾਨ ਬਹੁਤ ਲੁਕੇ ਹੋਏ ਸੀ ਸਾਡਾ ਮਕਾਨ ਕਾਫੀ ਖੁੱਲ੍ਹਾ ਸੀ ਲੇਕਿਨ ਜਦੋਂ ਸੁਣਿਆ ਕਿ ਐਸ ਘਰ ਵੀ ਆ ਗਏ ਐਸ ਵੀ ਆ ਗਏ ਸੀ ਸਾਰੇ ਬਾਹਰ ਨਿਕਲ ਤੁਰੇ ਸਾਡੇ ਪਿਛਾੜੀਆਂ ਦੇ ਵਿੱਚ ਸਿੱਖਾਂ ਦੇ ਘਰ ਸੀ ਜਿਹੜੇ ਸਿੱਖ ਮੇਰੇ ਅੱਬੇ ਦੀ ਕਾਫਰ ਗੋਦ 'ਚ ਪਲਿਆ ਸੀ ਉਹ ਬੱਚਾ ਉਦੋਂ ਉਹਦੀ ਉਮਰ 25 ਸਾਲ ਸੀ ਅਤੇ ਹੋਰ ਵੀ ਚਾਚੇ ਤਾਏ ਜਿਸ ਤਰ੍ਹਾਂ ਘਰ ਦੇ ਜੀ ਰਹਿੰਦੇ ਹੁੰਦੇ ਇਸੇ ਤਰ੍ਹਾਂ ਇੱਕ ਥਾਂ ਖਾਣਾ ਬਹਿਣਾ ਬੇਸ਼ੱਕ ਥੋੜ੍ਹੇ ਤਾਂ ਬਹੁਤ ਪਰਹੇਜ਼ ਹਿੰਦੂ ਮੁਸਲਮਾਨ ਦਾ ਸੀ ਲੇਕਿਨ ਬਹਿਣ ਉੱਠਣ ਦਾ ਕੋਈ ਪਰਹੇਜ਼ ਨਹੀਂ ਸੀਗਾ ਖਾਣਾ ਵੀ ਇੱਕ ਦੂਜੇ ਨੂੰ ਈਦਾਂ ਬਕਰੀਦਾਂ 'ਤੇ ਵੀ ਉੱਧਰ ਉੱਧਰੀ ਉਹਨਾਂ ਨੇ ਆਪਦੇ ਤਿਉਹਾਰ 'ਤੇ ਸਾਨੂੰ ਤੋਹਫੇ ਦੇਣੇ ਅਸੀਂ ਉਹਨਾਂ ਨੂੰ ਦੇਣੇ ਮੇਰਾ ਅੱਬਾ ਕਹਿੰਦਾ ਵੀ ਆਪਾਂ ਮਿੱਤਰ ਛੱਤ 'ਤੇ ਚੜ੍ਹ ਕੇ ਨਾ ਅਤੇ ਇਹਨਾਂ ਦੇ ਘਰਾਂ 'ਚ ਉੱਤਰ ਜਾਂਦੇ ਹੋਰ ਲੋਕ ਵੀ ਉੱਤਰੇ ਅਸੀਂ ਵੀ ਉੱਤਰ ਗਏ ਅਸੀਂ ਉੱਤਰੇ ਨਾ ਅਤੇ ਉਹਨਾਂ ਲੋਕਾਂ ਨੇ ਸਾਨੂੰ ਜੁੱਫਲੇ ਫੜ ਲਿਆ ਜਾਣੀ ਪਨਾਹ ਦਿੱਤੀ ਔਰਤਾਂ ਨੇ ਇੱਕ ਮਕਾਨ 'ਚ ਬੰਦ ਕਰਤਾ ਬੰਦਿਆਂ ਨੇ ਇੱਕ 'ਚ ਕਰਤਾ ਜਦੋਂ ਰਾਤ ਦੇ ਕੋਈ 10-11 ਦਾ ਟਾਈਮ ਹੋਇਆ ਨਾ ਅਤੇ ਉਹ ਜਿਹੜਾ ਮੇਰੇ ਅੱਬੇ ਨੇ ਮਤਲਬ ਜ਼ਿਆਦਾ ਮੇਰੇ ਭਰਾ ਦਾ ਦੋਸਤ ਬਣਿਆ ਸੀ ਉਹਦਾ ਨਾਂ ਸੀ ਕਰਨੈਲ ਸਿੰਘ ਉਹ ਆਇਆ ਅਤੇ ਉਹ ਕਹਿੰਦਾ ਮੇਰੇ ਅੱਬੇ ਨੂੰ ਕਹਿਣ ਲੱਗਿਆ ਵੀ ਚਲੋ ਤਾਇਆ ਉੱਧਰ ਮੇਰੇ ਕੋਲ ਮੇਰੇ ਮਕਾਨ 'ਚ ਚੱਲੋ ਅਸੀਂ ਉੱਥੇ ਚਲੇ ਗਏ ਦੂਜੇ ਲੋਕਾਂ ਨੂੰ ਜਿਹੜੇ ਜਿਹੜੇ ਉਹਨਾਂ ਦੇ ਦੋਸਤ ਮਿਲਣ ਵਾਲੇ ਸੀ ਦੂਜੇ ਮੁਸਲਮਾਨ ਲੋਕਾਂ ਨੂੰ ਕਈ ਲੋਕ ਹੋਰ ਲੈ ਗਏ ਆਪਦੇ ਆਪਦੇ ਘਰਾਂ 'ਚ ਲੁਕੋ ਲਏ ਸਾਨੂੰ ਉਹ ਲੈ ਗਏ ਉਸਨੇ ਕਰਨੈਲ ਲਈ ਮੇਰੇ ਅੱਬੇ ਨੂੰ ਨਾਲ ਲੈ ਕੇ ਕਹਿੰਦਾ ਚੱਲ ਤਾਇਆ ਜੋ ਕੁਛ ਸਮਾਨ ਸਮੂਨ ਮੈਨੂੰ ਚੁਕਾ ਮੇਰੇ ਅੱਬੇ ਨੇ ਜਿਹੜਾ ਸਮਾਨ ਵਧਿਆ ਪਿਆ ਸੀ ਜਿਹੜਾ ਅਸੀਂ ਲੈ ਕੇ ਪਾਕਿਸਤਾਨ ਨੂੰ ਤਿਆਰ ਹੋ ਕੇ ਨਿਕਲੇ ਸੀ ਉਹ ਸਮਾਨ ਚੁਕਾਇਆ ਮੱਝ ਖਿਲਾਈ ਗਾਂ ਖਿਲਾਈ ਉਹਦੇ ਘਰ ਪਹੁੰਚਾਏ ਆ ਗਏ ਰਾਤ ਨੂੰ ਸਾਨੂੰ 10-11, 10 ਵਜੇ ਘਰ ਲੈ ਗਏ ਰੋਟੀ ਪਾਣੀ ਦਿੱਤਾ ਫਿਰ ਐਵੇਂ ਕਹੀਏ ਰਾਤ ਅਸੀਂ ਗੁਜ਼ਾਰੀ ਸਵੇਰ ਹੋਈ ਤਾਂ ਉਸ ਵੇਲੇ ਅਸੀਂ ਸਾਰੇ ਭੈਣ ਭਰਾ ਇਕੱਠੇ ਸੀ ਅਸੀਂ ਦਿਹਾੜੀ ਕੱਟੀ ਸਾਰੀ ਅਤੇ ਮੇਰੇ ਛੋਟੇ ਭੈਣ ਭਰਾਵਾਂ ਨੂੰ ਕਿਸੇ ਨੂੰ ਮੰਜੇ ਅਟਵਾੜਤਾ ਕਿਸੇ ਨੂੰ ਖੁਰਲੀ ਅਟਵਾੜਤਾ ਕਿ ਵੀ ਲੁਕੇ ਰਹੋ ਸਾਹਮਣੇ ਕੋਈ ਨਾ ਹੋ ਮੇਰੀ ਤਲਾਸ਼ੀ ਹੋਊਗੀ ਜਦੋਂ ਰਾਤ ਦੇ 10 ਵਜੇ ਨਾ ਅਤੇ ਉਸ ਕਾਫਰ ਨੇ ਸਾਨੂੰ ਜਵਾਬ ਦੇ ਤਾ ਜਿਹੜਾ ਇੰਨੇ ਪਿਆਰ ਵਾਲਾ ਮੇਰੇ ਭਰਾ ਨਾਲ ਰਲ ਕੇ ਰੋਟੀ ਖਾ ਮੇਰੇ ਅੱਬੇ ਉਹਦੀ ਮਾਂ ਮਰ ਗਈ ਸੀ ਮੇਰੇ ਅੱਬੇ ਦੀ ਗੋਦ 'ਚ ਪੜਿਆ ਸੀ ਕਹਿਣ ਲੱਗੇ ਤਾਇਆ ਮੇਰੀ ਬੇਵਾਹ ਮੇਰੀ ਤਲਾਸ਼ੀ ਹੋ ਰਾਤ ਨੂੰ ਜਿੱਥੇ ਮਰਜ਼ੀ ਚਲੇ ਜਾ ਉਹ ਫਿਰ ਉਹਨਾਂ ਸਿੱਖਾਂ ਦੇ ਘਰ 'ਚ ਸਾਨੂੰ ਲੁਕਣ ਨੂੰ ਉਹ ਮੇਰੇ ਅੱਬੇ ਨੇ ਉਹਦੇ ਤਾਇਆ ਚਾਚਾ ਸੀ ਕੋਈ ਉਹਦਾ ਦਾਦਾ ਬਾਬਾ ਸੀ ਉਹਦੇ ਘਰ ਗਿਆ ਮੇਰਾ ਅੱਬਾ ਉਹਨੂੰ ਜਾ ਕਹਿਣਗੇ ਚਾਚਾ ਮੈਨੂੰ ਪਨਾਹ ਦੇ ਮੈਨੂੰ ਕਰਨੈਲ ਨੇ ਜਵਾਬ ਦੇ ਤਾ ਕਹਿੰਦਾ ਆ ਜਾਓ ਅਸੀਂ ਚਲੇ ਗਏ ਸਾਡਾ ਦਾਦਾ ਵੀ ਜ਼ਿੰਦਾ ਸੀ 80-60 ਉਮਰ ਸੀ ਉਸ ਵੇਲੇ ਦਾਦੇ ਦੀ ਉੱਥੇ ਗਏ ਅਤੇ ਸਾਨੂੰ 12 ਵਜੇ ਤੱਕ ਤਾਂ ਉਹਨੇ ਅਮਨ ਨਾਲ ਗੱਲਾਂ ਬਾਤਾਂ ਕਰਦਾ ਰਿਹਾ ਮੇਰੇ ਅੱਬੇ ਨੂੰ ਕਹਿਣ ਲੱਗੇ ਮਮਦਲੀ ਤੂੰ ਕੁੜੀਆਂ ਦੇ ਮੇਰੇ ਬੱਚਿਆਂ ਨਾਲ ਸ਼ਾਦੀਆਂ ਕਰਦੇ ਤੁਸੀਂ ਸਾਡੇ ਨਾਲ ਖੇਤਾਂ 'ਚ ਕੰਮ ਕਰੋ ਤੁਹਾਡੀ ਹਵਾ ਬੰਨੀ ਨਹੀਂ ਕੋਈ ਵੇਖ ਸਕਦਾ ਤੂੰ ਕਿੱਥੇ ਪਾਕਿਸਤਾਨ ਲੱਭਦਾ ਫਿਰਦਾ ਮੇਰੇ ਅੱਬੇ ਨੂੰ ਗੱਲ ਨਾਲ ਵਾਰ ਗੁਜ਼ਰੀ ਮੇਰੇ ਅੱਬਾ ਕਹਿੰਦਾ ਚਾਚਾ ਤੂੰ ਸਾਨੂੰ ਸਵੇਰੇ ਛਿੱਡ ਦੇ ਰਾਹ ਪਾਇਆ ਜਿੱਥੇ ਕਿ ਗੱਡੀਆਂ ਲੰਘਦੀਆਂ ਹੋ ਸਕਦਾ ਕੋਈ ਟ੍ਰੇਨ ਲੰਘੇ ਅਤੇ ਅਸੀਂ ਬਹਿ ਜਾਈਏ ਕਹਿੰਦਾ ਅੱਛਾ ਸਾਨੂੰ ਉਹਨੇ ਪੂਰੇ 3 ਵਜੇ ਜਿਸ ਤਰ੍ਹਾਂ ਜਵਾਨਾਂ ਨੂੰ ਹੱਕੀ ਦਾ ਦੋ ਬੰਦਿਆਂ ਨੇ ਵੱਡੀਆਂ ਵੱਡੀਆਂ ਡਾਂਗਾਂ ਫੜ ਲਈਆਂ ਸਾਨੂੰ ਕਹਿੰਦਾ ਚਲੋ ਅਸੀਂ ਛੋਟੇ ਭੈਣ ਭਰਾਵਾਂ ਨੂੰ ਗੋਦੀ ਚੱਕਿਆ ਮੈਂ ਅਤੇ ਮੇਰੀ ਮਾਂ ਨੇ ਛੋਟੇ ਭਾਈ ਇੱਕ ਮੇਰਾ ਭਾਈ 2 ਸਾਲ ਦਾ ਸੀ ਇੱਕ 5 ਸਾਲ ਦਾ ਸੀ ਅਸੀਂ ਮਾਂ ਬੇਟੀ ਨੇ ਉਹਨਾਂ ਨੂੰ ਗੋਦੀ ਚੱਕਿਆ ਛੋਟੀਆਂ ਭੈਣ ਭਰਾ ਸਾਰੇ ਅਸੀਂ ਤੋੜ ਕੇ ਅੱਗੇ ਲਾ ਲਏ ਉੱਥੋਂ 1.5 ਮੀਲ ਕਮ ਸੇ ਕਮ 1.5-2 ਮੀਲ ਫਾਸਲਾ ਸੀ ਜਿੱਥੇ ਸਾਨੂੰ ਅਸੀਂ ਉੱਥੇ ਤੁਰ ਕੇ ਪਹੁੰਚ ਗਏ ਲੇਕਿਨ ਲਾਸ਼ਾਂ ਦੇ ਢੇਰ ਸਾਨੂੰ ਇਸ ਤਰ੍ਹਾਂ ਰਸਤੇ 'ਚ ਆਏ ਕਿ ਇੱਕ ਦਿਨ ਹੋ ਚੁੱਕਿਆ ਸੀ ਨਾ ਕਤਲ ਹੁੰਦੀ ਨੂੰ ਇੱਕ ਜਗ੍ਹਾ 'ਤੇ ਲਾਸ਼ ਦਾ ਨਾ ਢੇਰ ਰਹੇ ਸੀ ਕਿ ਅਗਰ ਟਰੱਕ ਵੀ ਭਰ ਲਈਏ ਤਾਂ ਥੋੜ੍ਹਾ ਅਤੇ ਉਹ ਕਿਤੇ ਜਿਹੜੀਆਂ ਪਹਿਲੇ ਦਿਨ ਮਾਰੇ ਹੋਣਗੇ ਨਾ ਲਿਆਲਾ ਢੇਰ ਲਾ ਜਾਵੇ ਆਮ 2-4 ਲਾਸ਼ਾਂ ਤਾਂ ਸਾਰੇ ਰਾਹ ਹੀ ਆਉਂਦੀਆਂ ਗਈਆਂ ਸਾਨੂੰ ਜਿੱਥੇ ਅਸੀਂ ਕਿਹਾ ਸੀ ਉਦੋਂ ਥੋੜ੍ਹਾ ਚਾਰ ਕਰਨ ਨੂੰ ਪਿਛਾਂ ਹੀ ਲਾ ਗਏ ਜਾਂ ਨਾ ਦੁਆ ਨਾ ਸਲਾਮ ਨਾ ਕਿਸੇ ਮੇਰੇ ਅੱਬੇ ਨਾਲ ਨਾ ਮੇਰੇ ਦਾਦੇ ਨਾਲ ਵੀ ਸਾਰੀ ਉਮਰ ਇਕੱਠੇ ਰਹੇ ਨਹੀਂ ਮੁਸਾਫਾ ਨਹੀਂ ਕੀਤਾ ਲਓ ਵੀ ਜਾਓ ਉਹ ਮੁੜ ਗਏ ਅਸੀਂ ਹੁਣ ਲੈਣਾ ਮੰਨੀ ਹੋ ਗਏ ਵੀ ਚਲੋ ਕੋਈ ਗੱਡੀ ਲੰਘੂਗੀ ਅਸੀਂ ਉਹ ਲੈਣੇ ਲੈਣ ਉੱਥੇ ਉਹਨੂੰ ਉਸ ਜ਼ਮਾਨੇ ਦਾ ਤੁਹਾਨੂੰ ਨਹੀਂ ਪਤਾ ਉਦੋਂ ਕੋਲੇ ਵਾਲੀਆਂ ਗੱਡੀਆਂ ਹੁੰਦੀਆਂ ਸੀ ਅਤੇ ਇੰਨਾ ਡੂੰਘਾ ਨਾ ਇੱਕ ਜਗ੍ਹਾ 'ਤੇ ਆਉਂਦੀ ਹੁੰਦੀ ਸੀ ਇੱਧਰ ਵੀ ਲੈਣ ਉੱਥੇ ਆ ਕੇ ਇੰਨੇ ਵਿਹਲਾ ਕਰਦੇ ਸੀ ਹੁਣ ਵੀ ਸ਼ਾਇਦ ਲਾਹੌਰ 'ਤੇ ਉਹੋ ਜਿਹੇ ਹੋਣੇ ਉਹੋ ਜਿਹਾ ਆ ਗਿਆ ਉਹ ਬੀਬੀ ਨੇ ਤਾਂ ਕਿਹਾ ਕਿਤੇ ਵੀ ਆਹ ਲੈਣ ਅਤੇ ਅਗਲੇ ਪਾਸੇ ਵੀ ਵਿਹਲਾ ਹੀ ਥਾਂ ਆਏ ਬੀਬੀ ਨੇ ਇੱਥੇ ਲੈਣ ਤੋਂ ਪੈਰ ਚੱਕਿਆ ਇੱਥੇ ਛੱਡਿਆ ਬੀਬੀ ਵਿੱਚ ਉਹ ਜਿਹੜਾ ਮੇਰਾ ਛੋਟਾ ਭਾਈ ਸੀ ਉਹਦਾ ਬੱਚਾ ਉਹਦਾ ਸਿਰ ਜਾ ਕੇ ਸਾਹਮਣੇ ਲੈਣ ਦਾ ਬੱਚੇ ਉਹ ਰੋਣ ਲੱਗਿਆ ਮੇਰੀ ਬੀਬੀ ਕਹਿੰਦੀ ਬੱਚਾ ਰੋਣ ਮਾਰ ਦੇਣਗੇ ਉਹ 2 ਸਾਲ ਦਾ ਸਮਝ ਗਿਆ ਕਿ ਮਾਰ ਦੇਣਗੇ ਉਹ ਚੁੱਪ ਕਰ ਉੱਥੋਂ ਨਿਕਲੇ ਸੀ ਤੁਰਦੇ ਤੁਰਦੇ ਆਖੀਏ ਯਾ ਅੱਲਾ ਹਨੇਰੇ ਹਨੇਰੇ ਸੀ
ਨਹਿਰ ਤੇ ਪਹੁੰਚ ਜੀ, ਕਿੱਥੇ ਜਾਈਏ? ਨਹਿਰ ਤੇ ਪਹੁੰਚ ਜੀ, ਨਹਿਰ ਤੇ ਨਾ, ਜੇ ਆਪਾਂ ਨੂੰ ਕੋਈ ਕਾਫਲਾ ਟੱਕਰਿਆ ਕਾਫਲੇ ਤੇ ਰਲ ਜਾਵਾਂਗੇ, ਜੇ ਨਾ ਕਾਫਲਾ ਨਾ ਨਾ ਟੱਕਰਿਆ ਆਪਾਂ ਨਹਿਰ ਚ ਡੁੱਬ ਕੇ ਮਰ ਜਾਵਾਂਗੇ। ਜਿਹੜੀ ਪਿਛਲੇ ਰਾਤ ਬੰਦੇ ਨੇ ਗੱਲ ਆਖੀ ਸੀ ਉਹ ਦਹਿਸ਼ਤ ਤੋਂ ਬਾਹਰ ਹੈ। ਜਦੋਂ ਅਸੀਂ ਉੱਥੋਂ ਨਿਕਲੇ ਤੇ ਇੱਕ ਜਗ੍ਹਾ ਸਾਨੂੰ ਰੋਸ਼ਨੀ ਨਜ਼ਰ ਆਈ। ਮੇਰਾ ਅੱਬਾ ਤੇ ਮੇਰਾ ਬਹਿਨੋਈ ਉਹਨੂੰ ਪੁੱਛਣ ਗਏ ਤੇ ਮੇਰੇ ਬੇ ਨੇ ਆਵਾਜ਼ ਦਿੱਤੀ, ਬਈ ਚੌਧਰੀ ਇੱਥੇ ਕੋਈ ਗੱਡੀ ਤੇ ਲੰਘਣ ਦਾ ਟਾਈਮ ਹੈ, ਉੱਥੇ ਨਿਕਾਓ ਨਾ ਤੁਸੀਂ। ਮੇਰਾ ਅੱਬਾ ਕਹਿੰਦਾ ਅਸੀਂ ਮੁਸਲਮਾਨ। ਕਹਿੰਦਾ ਫਿਰ ਖੜੇ ਰਹੋ ਮੁਸਲਮਾਨ ਆ ਤਾਂ ਜਾਈਓ ਨਾ। ਅੱਬਾ ਤਾਂ ਮੇਰਾ ਚਾਲ ਸੌ ਚਾਲ ਦੌੜ ਕੇ ਦੋਨੇ ਕੇ ਮੇਰਾ ਅੱਬਾ ਕਿਸਾਨ ਕਹਿੰਦਾ ਛੇਤੀ ਕਰੋ, ਭੱਜ ਲਓ, ਜਿਵੇਂ ਭੱਜਿਆ ਜਾਂਦਾ ਭੱਜ ਲਓ, ਸਾਡੇ ਮਗਰ ਸਿੱਖ ਪੈ ਗਏ। ਅਸੀਂ ਭਾਈ ਉੱਥੋਂ ਤੁਰਦੇ ਤੁਰਦੇ ਦੌੜਦੇ ਦੌੜਦੇ ਨਹਿਰ ਤੇ ਆ ਗਏ। ਮੇਰੀ ਬੀਬੀ ਕਰ ਯਾ ਅੱਲਾਹ ਨਹਿਰ ਵੱਲ ਗਈ, ਯਾ ਅੱਲਾਹ ਨਹਿਰ ਵੱਲ ਉਹੀ ਗੱਲ, ਨਹਿਰ ਸਾਡੀ ਕਿਸਮਤ ਨੂੰ ਛਿੱਲਾ ਮਾਰੇ ਪਾ। ਜਦੋਂ ਨਹਿਰ ਤੋਂ ਲੰਘਣ ਲੱਗੇ ਫਿਰ ਨਾ ਦਿਲ ਕੀਤਾ ਵੀ ਆਖੀ ਖਰਾ ਕਾਫਲਾ ਟੱਕਰ ਜੇ ਕੋਈ, ਇੱਕ ਵਾਰੀ ਨਹਿਰ ਪਾਰ ਕਰਕੇ ਆਪਾਂ ਜੰਗਲ 'ਚ ਜਾਂਦੇ ਹਾਂ। ਸ਼ਾਇਦ ਉੱਥੋਂ ਕੋਈ ਆਪਣੇ ਉੱਥੋਂ ਉੱਧਰ ਗਾਂ ਸਾਡੇ ਮੁਹੱਲੇ ਦੇ ਖੇਤ ਸੀ, ਲੋਕ ਬੈਠੇ ਸੀ ਜ਼ਿਮੀਂਦਾਰ। ਆਪਾਂ ਕਹਿੰਦਾ ਦੇਖਦੇ ਹਾਂ ਇੱਕ ਵਾਰ ਉੱਥੇ ਕੋਈ ਆਪਣੇ ਮੁਹੱਲੇ ਦਾ ਟੱਕਰ ਜੇ, ਜਦ ਆਪਾਂ ਨੂੰ ਕਾਫਲਾ ਮਿਲ ਜੇ ਤੇ ਨਾ ਇੰਨਾ ਗਲਤੀ ਨਾ ਕਰੂੰ। ਅਸੀਂ ਭਾਈ ਉਹ ਨਹਿਰ ਦੇ ਉੱਤੇ ਫੱਟਿਆਂ ਦੇ ਉੱਤੇ ਬੜੀ ਛੋਟੇ ਛੋਟੇ ਬੱਚੇ ਇੱਧਰ ਲੈਨ ਇੱਧਰ ਵਿੱਚ ਫੱਟੇ ਹੁੰਦੇ ਆ ਨਾ, ਜਿਹਨਾਂ ਦੇ ਉੱਤੇ ਲਾਈਨ ਰੱਖੀ ਹੁੰਦੀ ਆ, ਉਹ ਫੱਟਿਆਂ ਤੋਂ ਰੋਂਦਿਆਂ ਰਾਂਦਿਆਂ ਨਿਆਣਿਆਂ ਨੂੰ ਨਗਾ ਕੇ ਦੂਜੀ ਪਾਰ ਹੋ ਗਏ ਤੇ ਤੁਰ ਪਏ। ਉੱਥੇ ਇੱਕ ਮੀਲ ਕੁ ਫਾਸਲਾ ਸੀ ਉਹ ਖੇਤਾਂ ਦਾ ਜਿੱਥੇ ਅਸੀਂ ਜਾਣਾ ਸੀ, ਉੱਥੇ ਜਾ ਕੇ ਪਹੁੰਚੇ ਤੇ ਇੱਕ ਉੱਥੇ ਇੱਕ ਸਿੱਖ ਫੇਰੇ ਕੋਈ ਨਾ ਹੋਰ। ਮੇਰੇ ਨੇ ਪੁੱਛਿਆ ਕਿੱਧਰ ਗਿਆ ਘਰ ਵਾਲੇ ਚੌਧਰੀ, ਇੱਥੇ ਹੈਗੀਗਾ ਕੋਈ? ਉਹ ਕਿੱਧਰ ਗਿਆ ਫਲਾਣਾ ਫਲਾਣਾ ਬੰਦਾ? ਰਾਤ ਦੇ ਉੱਥੇ ਚਲੇ ਗਏ, ਕਾਫਲਾ ਬਣ ਗਿਆ ਸੀ ਉਹਨਾਂ ਦਾ ਵੀ। ਅੱਛਾ, ਉਹ ਮੇਰਾ ਅੱਬਾ ਤਾਂ ਉਹਦੇ ਨਾਲ ਗੱਲ ਕਰਦਾ, ਤੇ ਉਹ ਜਿਹੜੀ ਮਾਈ ਸੀ ਨਾ ਸਾਡੇ ਨਾਲ ਹੋਰ ਮੁਹੱਲੇ ਦੀ, ਉਹ ਸਿਆੜੀ ਬੁੜੀ ਸੀ, ਉਹਨੇ ਕਿਹਾ ਵੀ ਉੱਥੇ ਤਵਾ ਪ੍ਰਾਂਤ ਹਰ ਚੀਜ਼ ਆਟਾ ਉਹਨਾਂ ਦਾ ਘਰ ਵਾਲਿਆਂ ਦਾ, ਉਹਨੇ ਫਟਾਫਟ ਆਟਾ ਢੇਰੀ ਕੀਤਾ ਤੇ ਉਹਨੇ ਕਿਹਾ ਮੈਂ ਗੁੰਨ ਕੇ ਦੋ ਰੋਟੀਆਂ ਪਕਾ ਲੈ ਬੱਚਿਆਂ ਨੂੰ, ਰਾਤ 'ਚ ਦਿਆਂਗੇ, ਰਾਤ ਦੇ ਤੁਰੇ ਵੀ ਆ। ਉਹਨੇ ਆਟਾ ਗੁੰਨ ਕੇ ਵਿਚਾਰੀ ਨੇ ਰੱਖਿਆ, ਅੱਗ ਬਾਲਣ ਲੱਗੀ ਤੇ ਉਹ ਸਿੱਖ ਕਾਫਰ ਕਹਿੰਦਾ ਤੂੰ ਇੱਥੇ ਰੋਟੀਆਂ ਪਕਾਉਣੀਆਂ, ਹੁਣ ਇੱਧਰ ਨੂੰ ਲੰਘੇ ਆ ਦੋ ਤਿੰਨ, ਇੱਥੇ ਤੈਨੂੰ ਹੁਣ ਢੇਰ ਕਰ ਦੇਣਗੇ। ਜਦੋਂ ਇੰਨੀ ਗੱਲ ਸੁਣੀ ਉੱਥੇ ਹੀ ਆਟਾ ਛੱਡਿਆ, ਫਿਰ ਤੁਰ ਪਏ ਅੱਗੜ ਪਿੱਛੜ। ਜਦੋਂ ਨਹਿਰ ਦੀ ਪਟੜੀ ਤੇ ਆ ਖੜੇ ਹੋਏ, ਕਿਉਂ ਵੀ ਆਏ ਤੁਰੇ ਜਾਵਾਂਗੇ, ਜੇ ਤਾਂ ਕੋਈ ਕਾਫਲਾ ਟੱਕਰ ਗਿਆ ਉਹਦੇ ਨਾਲ ਰਲ ਜਾਵਾਂਗੇ, ਕਾਫਲਾ ਨਾ ਟੱਕਰਿਆ, ਕੋਈ ਗਲਤ ਬੰਦਾ ਟੱਕਰਿਆ, ਕੋਈ ਨੰਗੀਆਂ ਤਲਵਾਰਾਂ ਨਾਲ ਟੱਕਰਿਆ, ਫਿਰ ਨਹਿਰ 'ਚ ਡੁੱਬ ਜਾਵਾਂਗੇ। ਸਾਹਮਣੇ ਦੋ ਬੰਦੇ ਖੜੇ ਜਿਹੜੇ ਨੰਗੇ ਹਥਿਆਰਾਂ ਵਾਲੇ, ਜਿਹਨੂੰ ਉਹਨਾਂ ਨੂੰ ਭੱਲੇ ਕਹਿੰਦੇ ਹੁੰਦੇ ਸੀ, ਉਦੋਂ ਕਾਫਰ ਸਿੱਖ ਤੇ ਨੀਲੇ ਕੱਪੜੇ ਵਾਲੇ ਕੋਲ ਉਹੀ ਹੁੰਦੇ ਸੀ ਤੇ ਉਹ ਬੱਚਿਆਂ ਨੂੰ ਉਹਦਾ ਦਿੱਤਾ ਹਿਲਾਉਂਦੇ ਸੀ ਛੋਟੇ ਛੋਟੇ। ਉਹ ਖੜੇ ਦੋ ਤੇ ਦੋਵੇਂ ਉਹਨਾਂ ਕੋਲ ਹਥਿਆਰ ਵੀ ਅਸੀਂ ਦੋਨੇ, ਉਹਨਾਂ ਨੂੰ ਦੇਖ ਕੇ ਕੰਬ ਗਏ, ਉਹ ਬਾਬਾ ਦੂਰ ਫਾਸਲੇ ਤੇ ਖੜੇ ਨਜ਼ਰ ਆ ਗਏ। ਮੇਰੇ ਦਾਦੇ ਨੂੰ ਕਹਿਣ ਲੱਗੇ, ਜਦ ਤੂੰ ਉਹਨਾਂ ਨੂੰ ਪੁੱਛ, ਮੇਰੇ ਅੱਬੇ ਨੇ ਕਿਹਾ ਵੀ ਮੈਂ ਆਪਦੇ ਬੱਚਿਆਂ ਨੂੰ ਲੈ ਕੇ ਇੱਥੋਂ ਲੰਘ ਜਾਵਾਂ, ਪਟੜੀ ਪਟੜੀ ਅਸੀਂ ਲੰਘ ਜਾਈਏ। ਉਹ ਪਤਾ ਕੀ ਬੋਲੇ ਕੀ ਨਾ ਬੋਲੇ, ਮੇਰੇ ਦਾਦੇ ਵਿਚਾਰੇ ਦਾ ਸਾਹ ਮੇਰੇ ਨੂੰ ਚੜਿਆ ਸੀ। ਉਹ ਮੇਰਾ ਬਹੁਤ ਦਾਦਾ ਉੱਥੇ ਐਂ ਕਰਕੇ ਬਹਿ ਗਿਆ। ਜਦੋਂ ਐਂ ਕਰਕੇ ਬੈਠਾ ਨਾ ਤੇ ਇਹਨਾਂ ਸਾਰਿਆਂ ਨੇ, ਮੇਰੀ ਬੀਬੀ ਨੇ, ਸਾਰਿਆਂ ਨੇ ਅਸੀਂ ਗਲਤ ਸਮਝਿਆ ਵੀ ਲੈ ਵੀ ਉਹ ਪੁੱਠਾ ਬੋਲੇ ਆ। ਖਰਾ ਉਹਨਾਂ ਨੇ ਕੀ ਆਖਿਆ? ਮੇਰੀ ਬੀਬੀ ਨੇ ਨਾ ਫੜ ਕੇ, 5 ਸਾਲ ਦਾ ਭਰਾ ਸੀ ਅਖਬਾਰ ਸੀ ਉਹਦੇ ਨਾਲ, ਉਹਦਾ ਬਾਬੂ ਫੜ ਕੇ ਤੇ ਆਪ ਮੇਰੇ ਸਾਹਮਣੇ ਮੇਰੇ ਦਿਲ ਮੇਰੇ ਦੀ ਗੋਦੀ ਚੱਕਿਆ ਵਾ ਸੀ ਛੋਟਾ ਜਿਹੜਾ ਯੂਨਸ ਉਹਦਾ ਨਾਂ ਸੀ, ਮੈਂ ਉਹਨੂੰ ਇੱਕ ਨਾਰੇ ਤੇ ਮਾਰ ਦਿੱਤਾ। ਮੈਂ ਡਿੱਗੀ, ਮੈਂ ਕਿਹਾ ਮੈਂ ਬੀਬੀ ਨੂੰ ਵੇਖਿਆ ਹੋਰ ਮੈਂ ਕਿਸੇ ਨੂੰ ਇੱਕ, ਜਦੋਂ ਮੈਂ ਡਿੱਗੀ ਉਹ ਕਿਤੇ ਮਗਰ ਡਿੱਗ ਪਿਆ, ਮੈਨੂੰ ਨਹੀਂ ਪਤਾ ਉਹਨੇ ਡਿੱਗੀ ਡਿੱਗ ਪਿਆ ਉਹ ਵੀ। ਮੇਰੀ ਭੈਣ ਜੀ ਨੇ ਵੀ ਆਪਣਾ ਗੋਦੀ ਮੁੰਡਾ ਚੱਕ ਕੇ ਨਾ ਹਨੀਫ ਉਹਨੇ ਵੀ ਛਾਲ ਮਾਰਤੀ। ਉਹਦੇ ਬਾਅਦ ਮੇਰੇ ਭਾਈ ਸਰਦਾਰ ਨੇ, ਉਹਦੀ 18 ਸਾਲ ਉਮਰ ਸੀ, ਉਹ ਜਵਾਨ ਸੀ, ਉਹਨੇ ਛਾਲ ਨਹਿਰ 'ਚ ਉੱਡ ਗਿਆ। ਉਸ ਤੋਂ ਬਾਅਦ ਜਿਹੜਾ ਮੇਰਾ ਭਾਈ ਸ਼ਫੀ ਤੇ ਜਮੀਲ ਜਿਹੜੇ ਇੱਥੇ ਦੋਨੇ ਮੇਰੇ ਕੋਲ ਛੋਟੇ, ਮੇਰੀ ਉਮਰ ਉਦੋਂ 15 ਸਾਲ ਸੀ, ਸ਼ਫੀ ਦੀ ਉਮਰ 13 ਸਾਲ ਸੀ, ਜਿਹੜਾ ਮੇਰਾ ਭਾਈ ਜਮੀਲ ਉਹਦੀ 11 ਸਾਲ ਉਮਰ ਸੀ। ਸ਼ਫੀ ਨੇ ਤੇ ਜਮੀਲ ਨੇ ਦੋਨਾਂ ਨੇ ਆਪਦੇ ਬਾਬੂ ਫੜ ਕੇ, ਇਹ ਸ਼ਫੀ ਦੀ ਦੱਸੀ ਹੋਈ, ਮੈਂ ਤਾਂ ਪਹਿਲਾਂ ਡਿੱਗ ਪਈ ਸੀ ਨਾ, ਤੇ ਇਹਨੇ ਦੋਵਾਂ ਨੇ ਹੱਥ ਫੜ ਕੇ ਛਲਾਂਗ ਮਾਰੀ, ਜੁੱਤੀਆਂ ਲਾ ਕੇ ਬੂਟ ਲਾ ਕੇ ਰੱਖ ਤੇ ਛਲਾਂਗ ਮਾਰੀ। ਤੇ ਇਹਦੇ ਮਗਰ ਫਿਰ ਕੌਣ ਲੱਗਿਆ, ਜਿਹੜੀਆਂ ਦੋ ਔਰਤਾਂ ਸੀ ਉਹ ਵੀ ਵਿਚਾਰੀਆਂ ਆਪਣੇ ਬੱਚਿਆਂ ਨੂੰ ਲੈ ਕੇ ਡਿੱਗ ਪਈਆਂ। ਉਹ ਮੇਰਾ ਭਾਈ ਸਰਦਾਰ ਜਿਹੜਾ ਜਵਾਨ ਸੀ, ਉਹਦੀ ਜਾਨ ਔਖੀ ਹੋਈ, ਉਹਨੇ ਆਵਾਜ਼ ਦਿੱਤੀ ਅੱਬਾ ਸਾਨੂੰ ਕੱਢ ਲਾ, ਉਹਦੀ ਆਵਾਜ਼ ਦਿੱਤੀ ਆਖਿਰ ਅੱਬਾ ਸੇਬੇ ਦਾ ਦਿਲ ਫੜ ਕੇ ਅੱਬੇ ਨੂੰ, ਉਹਨੂੰ ਕੱਢ, ਹੋਰ ਨੂੰ ਕੱਢ, ਅਗਲੇ ਨੂੰ ਕੱਢ, ਪਿਛਲੇ ਨੂੰ ਕੱਢ, ਮੈਨੂੰ ਕਹਿੰਦੇ ਸਾਰਿਆਂ ਤੋਂ ਮਗਰੋਂ ਕੱਢਿਆ, ਦੱਸਦੇ ਹੁੰਦੇ ਸੀ। ਜਦੋਂ ਕਿਤੇ ਸ਼ਫੀ ਨੂੰ ਕੱਢਿਆ ਨੇ, ਇਹਨਾਂ ਦਾ ਹੱਥ ਤਾਂ ਛੁੱਟਣਾ ਹੀ ਸੀ, ਉੱਥੇ ਪਾਣੀ 'ਚ ਇੰਨੇ ਪਾਣੀ ਇੰਨਾ ਜ਼ੋਰ ਤੇ ਨਹਿਰ, ਜੇ ਤੁਸੀਂ ਦੇਖੋ ਦਰਿਆ ਜੀ ਦੀ ਚੌੜੀ ਹੈ, ਇੱਥੋਂ ਤੱਕ ਉਹ ਚੌੜੀ ਹੈ,
ਇਹਦਾ ਹੱਥ ਛੁੱਟ ਕੇ ਸ਼ਬੀ ਆ ਗਿਆ ਤੇ ਜਦ ਜਮੀਲ ਨਾ ਆਇਆ ਮੇਰੇ ਦਾ ਸਮਝਦਾ ਜੀ ਕਹਿੰਦਾ ਜਦੋਂ ਸ਼ਬੀ ਨੂੰ ਮੈਂ ਖਿੱਚਿਆ ਨਾ ਤੇ ਜਮੀਲ ਦਾ ਸਿਰ ਇੱਕ ਵਾਰੀ ਤਾਂ ਆਇਆ ਮੈਂ ਕਿਹਾ ਹੁਣ ਆਉਂਦਾ ਤਾਂ ਮੈਂ ਫੜਦਾ ਫਿਰ ਨਹੀਂ ਹੋਇਆ ਪਿੱਛੇ ਬੜਾ ਕੁਛ ਸੁਣ ਕੇ ਆਏ ਆ ਹੁਣ ਅਸੀਂ ਹੁਣ ਕੀ ਕਰਨਾ ਅਸੀਂ ਹੁਣ ਜੇ ਤੁਸੀਂ ਸਾਡੇ ਨਾਲ ਹਮਦਰਦੀ ਕਰੋ ਤੇ ਜਿੱਥੇ ਕਿਤੇ ਸਾਡਾ ਕੋਈ ਕਾਫਲਾ ਹੈਗਾ ਤੇ ਸਾਨੂੰ ਉੱਥੇ ਪਹੁੰਚਾ ਦਿਓ ਅੱਧੇ ਰਹਿ ਗਏ ਅਸੀਂ ਨੌ ਬੱਚੇ ਮੈਂ ਲੈ ਕੇ ਘਰੇ ਪੁੱਜਿਆ ਸੀ ਪੰਜ ਮੇਰੇ ਕੋਲ ਚਾਰ ਮੇਰੇ ਰੁੜ ਗਏ ਹੱਥ ਨਹੀਂ ਆਉਂਦੇ ਮੈਨੂੰ ਦਿਸਦੇ ਨਹੀਂ ਲੈਣ 'ਚ ਹੈ ਨਹੀਂ ਗਏ ਉਹ ਕਹਿੰਦੇ ਬਹਿ ਜਾਓ ਤੁਹਾਡੇ ਕਾਫਲੇ ਦਾ ਸਾਨੂੰ ਪਤਾ ਬਹਿ ਜਾਓ ਸਾਨੂੰ ਛੱਡ ਦਿੰਦੇ ਮੇਰੇ ਅੱਬੇ ਕੋਲ ਦੋ ਤਿੰਨ ਸੋਨੇ ਦੇ ਜ਼ੇਵਰ ਸੀ ਉਹ ਘਰੋਂ ਜੇਬ ਪਾਏ ਉਹਨਾਂ ਨੂੰ ਫੜਾ ਦੇ ਤੂੰ ਸਾਨੂੰ ਕਾਫਲੇ ਨਾਲ ਪਹੁੰਚਾ ਦਿਓ ਤੇ ਆਪ ਤੁਸੀਂ ਸਾਡੇ ਮਹਦੀਆ ਲੈ ਲਓ ਸਾਨੂੰ ਰਾਜ ਕੋਈ ਸਾਖੀ ਹੋਣਾ ਉਹਨਾਂ ਨੇ ਭਾਈ ਸਾਨੂੰ ਕਾਫਲੇ 'ਚ ਜਿੱਥੇ ਬੈਠਾ ਸੀ ਨਾ ਉੱਥੇ ਪਹੁੰਚਾਤਾ ਉਹੀ ਲੋਕ ਜਿਨ੍ਹਾਂ ਨੂੰ ਅਸੀਂ ਉੱਥੇ ਜਿੱਥੇ ਆਟਾ ਗੁੰਨਿਆ ਸੀ ਲੱਭਦੇ ਸੀ ਉਹ ਲੋਕ ਉੱਥੇ ਸਾਰੇ ਸਾਨੂੰ ਮਿਲਤੇ ਇਹਦੀ ਮਾਂ ਮੇਰੇ ਆਪਾਂ ਉਹਨੂੰ ਤਾਈ ਕਹਿੰਦਾ ਹੁੰਦਾ ਸੀ ਉਹਦੀ ਪਨਾਹ ਵਾਸਤੇ ਅਸੀਂ ਉਸਨਾਂ ਖੇਤਾਂ 'ਚ ਗਏ ਸੀ ਉਹ ਵਿਚਾਰੀ ਇੰਨੇ ਕੁ ਦਾਣੇ ਭੁੰਨ ਲਿਆਵੇ ਦੋ ਦੋ ਹੱਥਾਂ 'ਤੇ ਰੱਖਦੇ ਰਾਤ ਦੇ ਭੁੱਖੇ ਆ ਬੱਚੇ ਮੇਰੀ ਬੀਬੀ ਆ ਕੇ ਦੋ ਖਾ ਲਓ ਬੱਚਾ ਪਾਣੀ ਪੀਣ ਜੋਗੇ ਹੋ ਜਾਓਗੇ ਪਾਣੀ ਪੀਣ ਖਾਲੀ ਪੇਟ ਪਾਣੀ ਲੜ ਜੂਗਾ ਰਾਤ ਪੈ ਗਈ ਤੇ ਫਿਰ ਕਹਿਣ ਲੱਗ ਗਏ ਜੀ ਇੱਧਰ ਵੀ ਫਿਰਦੇ ਇੱਧਰ ਵੀ ਫਿਰਦੇ ਇੱਧਰ ਵੀ ਫਿਰਦੇ ਇੱਧਰ ਫਿਰਦੇ ਸੀ ਉਤਰੇ ਫਿਰ ਹੁਣ ਕੀ ਕਰੀਏ ਹੁਣ ਨਾ ਜਿੱਥੇ ਕਿਤੇ ਚਰੀ ਖੜੀ ਹੈ ਜਿੱਥੇ ਕੋਈ ਹੋਰ ਫਸਲ ਖੜੀ ਹੈ ਉਹ ਫਸਲਾਂ 'ਚ ਜਾ ਕੇ ਲੁਕ ਜਾਓ ਅਸੀਂ ਵੀ ਮੇਰੇ ਮਾਂ ਪਿਓ ਨੇ ਵੀ ਇੱਕ ਘਰ ਹੋਰ ਸੀ ਨਾਲ ਸਾਡੇ ਜਾ ਕੇ ਤੇ ਇੱਕ ਸਾਡੇ ਕੋਲ ਇਹੋ ਜਿਹਾ ਖੇਸ ਘਰੋਂ ਹੀ ਚੱਕਿਆ ਸੀਗਾ ਗਰੀ ਜੀ ਸੀ ਉਹ ਜਾ ਕੇ ਵਿਛਾ ਲਈਏ ਉੱਥੇ ਜਾ ਕੇ ਬਹਿ ਜਾਈਏ ਉੱਥੇ ਝੱਟ ਬਾਅਦ ਪਤਾ ਲੱਗੇ ਇੱਥੇ ਨਾਲ ਹੀ ਫਿਰਦੇ ਹਾਂ ਤਿੰਨ ਜਗ੍ਹਾ 'ਤੇ ਜੀ ਗੱਲ ਕਰਦੀ ਸੀ ਰਾਤ ਰਾਤ ਤਿੰਨ ਚਾਰ ਜਗ੍ਹਾ ਬਦਲੀਆਂ ਰਾਤ ਅਸੀਂ ਕੱਟੀ ਦਿਨ ਚੜ੍ਹ ਗਏ ਦਿਨ ਚੜ੍ਹਿਆ ਫਿਰ ਉਸੇ ਡੇਰੇ 'ਤੇ ਆ ਗਏ ਜਿੱਥੇ ਉਹ ਪਹਿਲਾਂ ਸੀ ਰਾਤ ਦਿਨੇ ਗਏ ਸੀ ਉੱਥੇ ਪਾਣੀ ਪੀਣ ਦਾ ਕੀ ਇੰਤਜ਼ਾਮ ਸੀ ਜਿੱਥੇ ਮਹੀਆਂ ਨੂੰ ਪਾਣੀ ਪਿਆਉਂਦੇ ਸੀ ਨਾ ਛੱਪੜ ਹੁੰਦਾ ਨਾ ਉਹ ਛੱਪੜ ਸੀ ਉਸੇ 'ਚੋਂ ਪਾਣੀ ਪੀਣਾ ਉਸੇ 'ਚੋਂ ਵਜ਼ੂ ਕਰਨਾ ਉਸੇ 'ਚੋਂ ਜੋ ਕੁਛ ਕਰਨਾ ਉਹਦੇ 'ਚ ਪਾਣੀ ਆ ਗਿਆ ਨਹਿਰ ਦਾ ਟੁੱਟ ਕੇ ਜਾਂ ਕਿਵੇਂ ਜਾਂ ਖਾਲੇ 'ਚੋਂ ਆ ਗਿਆ ਤੇ ਦੁਨੀਆਂ ਦੇ ਕੋਈ ਸ਼ੁਕਰ ਮੈਂ ਆਪਾਂ ਹੁਣ ਬਚ ਗਏ ਹੁਣ ਆਪਾਂ ਬਚ ਕੇ ਪਾਣੀ ਆ ਗਿਆ ਆਪੇ ਹੀ ਬਈ ਪੀਣ ਨੂੰ ਪਾਣੀ ਆ ਗਿਆ ਹੈਂ ਦੋ ਕੁ ਡੇਢ ਦਾ ਟਾਈਮ ਹੋਇਆ ਨਾ ਜਦੋਂ ਤੇ ਕਿਸੇ ਬੰਦੇ ਨੇ ਆ ਕੇ ਕਿਹਾ ਵੀ ਗੱਡੀ ਲੰਘਣੀ ਆ ਫਲਾਣੇ ਥਾਂ ਸਾਡੇ ਅਸੀਂ ਗੱਡੀ ਲੰਘਣੀ ਆ ਇੱਥੋਂ ਲੈਣ ਇਸ ਤੋਂ ਤੇ ਜੇ ਤੁਸੀਂ ਬਚਣਾ ਹੈ ਨਾ ਤੇ ਉੱਥੇ ਜਾ ਬੈਠੋ ਲੈਣ ਤੇ ਜਦੋਂ ਗੱਡੀ ਲੰਘਣ ਲੱਗੀ ਨਾ ਤੇ ਫਿਰ ਤੁਸੀਂ ਆਪਣੇ ਕੱਪੜੇ ਕੁਪੜੇ ਹਿਲਾਈਓ ਤੇ ਤੁਹਾਨੂੰ ਬੈਠਣ ਗੱਡੀ ਖੜੀ ਹੋ ਜੂਗੀ ਟੁੱਟੀ ਦੁਨੀਆ ਉੱਥੋਂ 2-2.5 ਮੀਲ ਫਾਸਲਾ ਤੇ ਇਹੋ ਜਿਹੀ ਧੁੱਪ ਤੇ ਸੌਣ ਦਾ ਮਹੀਨਾ ਛੋਟੇ ਛੋਟੇ ਬੱਚੇ ਤੁਰ ਪਏ ਪੈਦਲ ਉੱਥੇ ਮੇਰੀ ਬੀਬੀ ਜਾ ਕੇ ਐਂ ਕਰਕੇ ਦੇਖ ਬੀਬੀ ਹੋਸ਼ ਹੋ ਕੇ ਉਹਨੇ ਉਹਦੀ ਆਵਾਜ਼ ਇੰਨੀ ਨਿਕਲੀ ਕਿ ਇੱਕ ਦਿਨ ਦਾ ਕਿਸੇ ਦੇ ਚਾਰ ਪਲੇਕ ਨਾ ਵੀ ਨਹੀਂ ਸੀ ਮਰੇ ਪਲੇਕ ਬਾਬੀ ਨਾ ਮੇਰੇ ਇਹ ਕਹਿ ਕੇ ਬੇਹੋਸ਼ ਹੋ ਗਈ ਪਰ ਉਹਨੂੰ ਅੱਜ ਤੱਕ ਪੁੱਛਦੇ ਰਹੇ ਵੀ ਤੈਨੂੰ ਪਤਾ ਕਹਿੰਦੀ ਨਹੀਂ ਨਾ ਮੈਨੂੰ ਗੱਡੀ 'ਚ ਬੈਠਿਆਂ ਦਾ ਪਤਾ ਨਾ ਮੈਨੂੰ ਤੁਰ ਕੇ ਆਇਆਂ ਦਾ ਪਤਾ ਮੈਨੂੰ ਕੋਈ ਬੇਹੋਸ਼ੀ 'ਚ ਆਈ ਨਹੀਂ ਘੰਟਾ ਕੁ ਅਸੀਂ ਉੱਥੇ ਬੈਠੇ ਘੰਟੇ ਤੋਂ ਬਾਅਦ ਗੱਡੀ ਆ ਗਈ ਖੈਰ ਆ ਵੀ ਗਈ ਤੇ ਖੜੀ ਵੀ ਹੋ ਗਈ ਤੇ ਉਹਦੇ ਵਿੱਚ ਬਠਿੰਡੇ ਦੇ ਲੋਕ ਕਤਲਾਮ ਹੋਈ ਵੀ ਇੱਕ ਦਾ ਇੱਥੇ ਤਲਵਾਰ ਵੱਜ ਕੇ ਨਾ ਤੇ ਇੱਥੇ ਆ ਸਣੇ ਕੰਨ ਇੱਥੇ ਲੰਮ ਕੇ ਮੋਢੇ 'ਤੇ ਔਰਤ ਆ ਗਈ ਗੱਡੀ 'ਚ ਬਹਿ ਗਏ ਅਸੀਂ ਵੀ ਖੈਰ ਫਿਰੋਜ਼ਪੁਰ ਆ ਗਏ ਉੱਥੋਂ ਬਠਿੰਡੇ ਦੇ ਚੱਲੇ ਨਾ ਫਿਰੋਜ਼ਪੁਰ ਆਉਂਦਾ ਸੀ ਫਿਰੋਜ਼ਪੁਰ ਆ ਕੇ ਲਾਹੌਰ ਆਉਂਦਾ ਕਸੂਰ ਆਉਂਦਾ ਫਿਰੋਜ਼ਪੁਰ ਆ ਕੇ ਗੱਡੀ ਖੜੀ ਹੋ ਗਈ ਫਿਰ ਨਾ ਸਿੱਖ ਚੱਲਣ ਦੇਣ ਕਾਫਰ ਨਾ ਕੋਈ ਫਿਰੋਜ਼ਪੁਰ ਵਾਲੇ ਨਾ ਤੁਰਨ ਦੇਣ ਪੂਰੀ ਰਾਤ ਭੁੱਖ ਤੇ ਨਾ ਕਿਸੇ ਕੋਲ ਖਾਣੇ ਦਾ ਇੰਤਜ਼ਾਮ ਸਾਡੀ ਉੱਥੇ ਰਾਤ ਖੜੀ ਕਰੀ ਰੱਖੀ ਗੱਡੀ ਫਿਰੋਜ਼ਪੁਰ ਫਿਰ ਇੱਕ ਨਾ ਦੱਸਦੇ ਉਦੋਂ ਦੀਆਂ ਸੁਣੀਆਂ ਵੀ ਗੱਲਾਂ ਹੈਗੀਆਂ ਵੀ ਇੱਕ ਮੇਮ ਦੋ ਰੇਸ ਸੀਗੇ ਤੇ ਦੋ ਮੇਮਾਂ ਸੀ ਉਹਨਾਂ ਦੀਆਂ ਬੀਵੀਆਂ ਉਹ ਕਹਿੰਦੇ ਸਾਰੀ ਰਾਤ ਦੌੜੇ ਭੱਜੇ ਫਿਰਦੇ ਰਹੇ ਫਿਰ ਕਿੱਥੇ ਫੋਨ ਕਰਦੇ ਸੀ ਉਹ ਕਹਿੰਦੇ ਰਹੇ ਤਸੱਲੀ ਦਿੰਦੇ ਰਹੇ ਵੀ ਅਸੀਂ ਗੱਡੀ ਤੁਹਾਡੀ ਤੁਰਵਾ ਦਿਆਂਗੇ ਫਿਰ ਕੋਈ 8 ਵਜੇ ਉੱਥੋਂ ਗੱਡੀ ਫਿਰੋਜ਼ਪੁਰੋਂ ਚੱਲੀ ਆ ਲਾਹੌਰ ਆਏ ਤੇ ਕਸੂਰ ਆ ਕੇ ਨਾਰੇ ਲਾਉਣ ਲੱਗ ਗਏ ਪਾਕਿਸਤਾਨ ਦੇ ਲਾਹੌਰ ਆ ਕੇ ਉਤਰੇ ਸਟੇਸ਼ਨ ਤੇ ਉੱਥੇ ਫਿਰ ਨਾ ਮੇਰੀ ਮੇਰੀ ਮਾਂ ਦਾ ਨਾ ਭਰਾ ਤਾਤੇ ਚਾਚੇ ਤਾਏ ਦਾ ਪੁੱਤ ਸਕਾ ਹੀ ਭਰਾ ਸਮਝੋ
मेरी मां का भाई उत्थे फिरदा सीगा, यानी साडी पड़ताल थी। उन्होंने पता सी कि वह नहीं आया तो उनके सगे भैन भरा आ गए थे एक दिन अगों। तो मेरी माँ का भाई उत्थे साडी पड़ताल फिरदा सी, जदों असीं गड्डियों उतरे ना फौरन पछाड़ लिया भी कोई कवे मामा कोई कवे गनी कोई कुछ भी, वो साढ़े को आ गया उन्हें सानू सन कैंप च ले आया। कैंप भी नहीं सी वैसे मैं कह उत्थे जे एक बड़ी सारी इमारत सी किसी हिंदू की, उत्थे उन्होंने रैशन से सानू ले आया। अभी भाई उत्थे एक महीना कट्टिया पूरा, फैसलाबाद आ गए, फैसलाबाद एक महीना कट्टिया रोते खोते, ना घर ना बार ना कोई कारोबार ना रोजी ना दाना पानी, बस रोंदे फिरी है रोंदे फिरिया करिए गलियां दे विच। तां मेरे ताए चाचे बैठे सीगे मुल्तान रहे भाई 6 महीने, 6 महीनों तो बाद मुल्तान बैठिया ने मेरी शादी करती मेरी माँ ने। तो हरूनाबाद फिर असी हरूनाबाद चले गए, उत्थे रहे 3 साल, 3 सालों तो बाद फिर असी इत्थे आके बाद आ भाई मेरी कहानी है। इस तो पहला मैं मेरी हम चंगी समझी बहुत खून से दिल से हिम्मत से मैं किसी वाले काम करती थी भूल जाती थी नहीं भूलती, ज्यादातर वही याद आता मेरे भाई बहुत याद आते बहुत ज्यादा की करिए कुछ ही नहीं बन रहा।